जो पहलो नाम से मेरा जैदी लाहौरिया, पर गुरु पातशाह की अपार बख्शिश नाल जदों गुरु पातशाह जी ने खंडे बाटे की पौल बख्शी, अपना बाणा बख्श के अपने चरणों नाल लाया तो दास का नाम जगजीवन सिंह खालसा हो गया। संत बाबा गुरदेव सिंह जी शहीदी बाग वाले सिंघा मुड़िया, मैं कहा जी मुड़िया नहीं जाता, मैनू कहिंदे केसाधारी हो जा, मैं कहा जी मैं तो हो नहीं सकता। संत किसी महापुरख आँदे नहीं भी तू केस रख या ना रख, तेरी कोई पुरानी खेड आ तू रख ला। मैं कहा मैनू कोई लख रुपया दे मैं तो ना रखा। असी वापस आ गए, मैं करता सी विलन करैक्टर, सिरों बाउल्ड सिर तो गंजा कलियां मुछा रखता सीगा, मेरा है करैक्टर ही हो रही सी। तीजा भजन थोड़ा करड़ा किया उन्होंने, कहिंदे चंगा रहेगा वापस आ जा शहीद सिंह दी जाया कर। लगभग 15-17 फिल्मां मैं कर चुका जी, जिन्हां विच भोजपुरी हरियाणवी पंजाबी हिंदी कीतियां जी, ते पंजाबी सोंग ते सैकड़ियां विच ही है जी। रोजाना स्पोक्समैन दे सारे दर्शकों नूं मेरे वल्लों वाहिगुरू जी का खालसा वाहिगुरू जी की फतेह। दास जगजीवन सिंह जो पहलो नाम से मेरा जैजी लाहौरिया, पर गुरु पातशाह की अपार बख्शिश नाल जदों गुरु पातशाह जी ने खंडे बाटे की पौल बख्शी, अपना बाणा बख्श के अपने चरणों नाल लाया तो दास का नाम जगजीवन सिंह खालसा हो गया। दास जंडियाला गुरु जिला अमृतसर का रहने वाला, तो अजकल मैं मिसल शहीदा तरना दल श्री बाबा बकाला साहेब जिन्हां दे मुखी श्री मान संत बाबा गज्जन सिंह जी सिंह साहब मुखी ने उन्हां दी रहनमई दे हेठ जो सीगा मैं दल पंथ दे विच जो दास अपना सेवा निभा रहा। ऐसा बदलाव आता भी फिल्मी चका चौन में छड़ के ते गुरु सिख बन जाते, ऐसा की बदलाव आया जी? ये सारा जी कुछ उस परमेश्वर दे हाथ वास, जो अकाल पुरख ने कृपा की, ये सारा इंसान के हाथ नहीं होता जी। असी तो कठपुतलियाँ नचाने वाला जिहड़ा परमात्मा अकाल पुरख वाहिगुरु आ, उन्होंने अचानक ही बस एक ऐसी चोज रचाया कि जैजी लाहौरिया तो जगजीवन सिंह का रूप बख्श दिता जी। रूप तो सरूप कहांगा जी, वो रूप सीगा, ये सरूप आ गुरु पातशाह का बख्शिया जी। ये दास पंजाब पुलिस में जॉब करता सी जी मैं, ते 2004-05 तो लैके ते 7 तक डिपार्टमेंट दे विच हुंदिया ही मैं जिहड़ा सीगा पंजाबी इंडस्ट्री नाल रिलेटड रहा। 2007 विच मैं VRS पेंशन लै गया सी जी, उस तो बाद 15 तक जो सीगा मैं फिल्म लाइन दे विच रहा जी। फिर उस तो बाद गुरु पातशाह ने कृपा की थी जी, मेरी रुड़दे जांदे दी बाँह फड़ी ते दास नूं इह बाणा बख्श दित्ता जी। लगभग 15-17 फिल्मां मैं कर चुका जी, जिन्हां विच भोजपुरी हरियाणवी पंजाबी हिंदी कीतियां जी, ते पंजाबी सोंग ते सैकड़ियां विच ही है जी। उस दे विच जी बहुत कृपा होई गुरु पातशाह जी दी जी, रैसलिंग दे विच ते कलर्स ते चलिया सी जी शोरिंग का किंग, उस दे विच मैं उसका मेन कमिश्नर सी सरदार हरभजन सिंह, क्रिकेटर जो साडे गुडविल ब्रांड अंबैसडर सीगे जी, ये TNA दे नाल साडा टाई अप सी जी, उन्हां दे राही जो गुरु पातशाह ने बख्शिश की जी, मतलब कलर्स से काफ़ी यदि प्रसिद्धि हुई जी शो की। मैं जो अगे भी 3-4 इंटरव्यू हुई ने, मैं पहलों भी बेनती की सी कि सारा कुछ उस अकाल पुरख के हाथ है जी। होया इस तरह कि मेरे वाइफ भी जॉब करते हैं जी, हूँ तो रिटायरमेंट ले ली उन्होंने कुछ महीने पहलों, वो सडनली उन्होंने सट लगन करके सानू जलंधर तो जंडियाला गुरु आना पिया। उदों मैं बॉम्बे तो आया ही सीगा, वापस जाना सीगा, इस दरम्यान ही ये सारी इस तरह चा महाराज ने चोज रचाया कि मैनू मिले जी साढ़े दोस्त ने बाबा दर्शन सिंह जी सरपंच पिंड बुतां दे, उन्हां दे संग रहे आपां कह सकते हैं कि जिहड़ा मैनू ये बाणा बख्शिया जी, उन्हां दे संग दे नाल मैं समाधा बाबा नौत सिंह जी जो अमृतसर तो तरन तारण साहब रोड ते है जी, जिथे बाबा दीप सिंह जी शहीद टाला साहब जिथे सीसला था सी बाबा जी का
ਉੱਥੋਂ ਤਲੀ 'ਤੇ ਰੱਖ ਕੇ ਜਦੋਂ ਯੁੱਧ ਕੀਤਾ ਉਹਨਾਂ ਨੇ ਹਰਿਮੰਦਰ ਸਾਹਿਬ ਤੱਕ ਗਏ ਨੇ ਅਤੇ ਬਾਬਾ ਨੌਤ ਸਿੰਘ ਜੀ ਉਸ ਜਥੇ ਦੇ ਮੀਤ ਜਥੇਦਾਰ ਸੀਗੇ। ਇਹ ਸਮਾਧੀ 'ਤੇ ਬਾਬਾ ਜੀ ਦਾ ਉੱਥੇ ਸ਼ਹੀਦੀ ਸਥਾਨ ਹੈ ਜੀ। ਉੱਥੇ ਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ, ਮੇਰਾ ਉੱਥੇ ਜਾਣਾ ਸਰਪੰਚ ਸਾਹਿਬ ਦੇ ਨਾਲ ਹੋ ਗਿਆ, ਬਾਬਾ ਦਰਸ਼ਨ ਸਿੰਘ ਹੋਣਾਂ ਦੇ ਨਾਲ। ਮੇਰਾ ਘਰ ਜੀਣਾ ਲੱਗਣਾ, ਘਰਦਿਆਂ ਨੇ ਕਹਿਣਾ ਤੂੰ ਚੱਲ ਟਿਕਦਾ ਕਿਉਂ ਨਹੀਂ ਗਾ, ਅਤੇ ਮੈਂ ਕੀ ਦੱਸਾਂ ਕਿ ਅੰਦਰਲੇ ਬਲਬਲੇ ਕੀ ਹੁੰਦੇ ਨੇ, ਇਹ ਕੋਈ ਗੁਰੂ ਪਾਤਸ਼ਾਹ ਦਾ ਰੰਗ ਹੀ ਹੋਰ ਸੀ। ਬਾਬਾ ਦਰਸ਼ਨ ਸਿੰਘ ਜੀ ਦੇ ਨਾਲ ਅਸੀਂ ਚੱਲ ਗਏ ਜੀ ਮੁਕਤਸਰ ਸਾਹਿਬ ਆਪਣੇ ਮਾਘੀ 'ਤੇ। ਉੱਥੇ ਸਾਡਾ ਮੇਲ ਹੋਇਆ ਜੀ ਮਹਾਂਪੁਰਖ ਸੰਤ ਬਾਬਾ ਗੁਰਦੇਵ ਸਿੰਘ ਜੀ, ਸ਼ਹੀਦੀ ਬਾਗ ਅਨੰਦਪੁਰ ਸਾਹਿਬ ਵਾਲੇ। ਬਾਬਾ ਦਰਸ਼ਨ ਸਿੰਘ ਮੈਨੂੰ ਕਹਿੰਦੇ ਵੀ ਆਪਾਂ ਲੋਰੀਆ ਸਾਹਿਬ ਮਿਲ ਕੇ ਜਾਣਾ ਮਹਾਂਪੁਰਖਾਂ ਦੇ ਦਰਸ਼ਨ ਕਰਕੇ, ਅਤੇ ਮੇਰੇ ਮਨ ਦੇ ਵਿੱਚ ਇਹ ਕਿ ਉਸ ਦਿਨ ਹੀ ਸਾਡੇ ਅੰਮ੍ਰਿਤਸਰ ਇੱਕ ਸ਼ਾਦੀ ਸੀ, ਮੈਂ ਕਿਹਾ ਲੇਟ ਨਾ ਹੋ ਜਾਈਏ, ਪਤਾ ਨਹੀਂ ਇੰਨੀ ਠੰਡ ਦੇ ਵਿੱਚ ਮਹਾਂਪੁਰਖ ਅੰਦਰ ਨਾ ਕਿਤੇ ਬੈਠੇ ਹੁਣ ਕਦੋਂ ਬਾਹਰ ਆਉਣਗੇ। ਅਤੇ ਉਹ ਮੈਨੂੰ ਕਹਿੰਦਾ ਟਿੱਬੀ ਸਾਹਿਬ ਚੱਲੀਏ ਆਪਾਂ। ਅਸੀਂ ਚਾਲੇ ਪਾ ਅਤੇ ਟਿੱਬੀ ਸਾਹਿਬ ਨੂੰ ਗੱਡੀ ਘੁਮਾਈ ਅਤੇ ਮਹਾਂਪੁਰਖ ਬਾਹਰ ਠੰਡ ਦੇ ਵਿੱਚ ਹੀ ਬਾਹਰ ਰੜੇ ਮੈਦਾਨ ਜਿੱਥੇ ਘੋੜੇ ਵੱਧੇ ਹੁੰਦੇ ਆ ਉੱਥੇ ਮਹਾਂਪੁਰਖ ਭੁੰਜੇ ਬੈਠੇ। ਮੈਂ ਵੇਖ ਕੇ ਹੈਰਾਨ ਵੀ ਇੰਨੀ ਠੰਡ ਦੇ ਵਿੱਚ ਇਹ ਮਹਾਂਪੁਰਖਾਂ ਨੇ ਇੱਥੇ ਡੇਰੇ ਲਾਏ ਹੋਏ ਨੇ। ਜਦੋਂ ਸਾਹਮਣੇ ਜਾ ਕੇ ਅਸੀਂ ਮੱਥਾ ਟੇਕਿਆ ਤਾਂ ਸਾਨੂੰ ਕਹਿੰਦੇ ਥੱਲੇ ਨਾ ਬੈਠਿਓ ਠੰਡ ਬੜੀ ਆ, ਅਤੇ ਇੱਕਦਮ ਦਾਸ ਦੇ ਮੂੰਹ ਨਿਕਲ ਗਿਆ ਕਿ ਮਹਾਂਪੁਰਖੋ ਆਪ ਜੀ ਥੱਲੇ ਬੈਠੇ, ਅਸੀਂ ਉੱਪਰ ਕਿੱਦਾਂ ਬੈਠ ਜਾਈਏ ਮੁੱਢ ਵਗੈਰਾ ਲੈ ਕੇ। ਸਾਹਮਣੇ ਬੈਠਦੇ ਸਾਰ ਹੀ ਬਾਬਾ ਜੀ ਕਹਿੰਦੇ ਮੈਨੂੰ ਸੰਤ ਬਾਬਾ ਗੁਰਦੇਵ ਸਿੰਘ ਜੀ ਸ਼ਹੀਦੀ ਬਾਗ ਵਾਲੇ, ਸਿੰਘਾ ਮੁੜਿਆ। ਮੈਂ ਕਿਹਾ ਜੀ ਮੁੜਿਆ ਨਹੀਂ ਜਾਂਦਾ। ਮੈਨੂੰ ਕਹਿੰਦੇ ਕੇਸਾਧਾਰੀ ਹੋ ਜਾ। ਮੈਂ ਕਿਹਾ ਜੀ ਮੈਂ ਤਾਂ ਹੋ ਨਹੀਂ ਸਕਦਾ, ਕਿਉਂਕਿ ਉਹ ਮੈਂ ਕਰਦਾ ਸੀ ਵਿਲਨ ਕਰੈਕਟਰ, ਸਿਰੋਂ ਬਾਲਡ ਸਿਰ ਤੋਂ ਗੰਜਾ ਇਕੱਲੀਆਂ ਮੁਛਾਂ ਰੱਖਦਾ ਸੀਗਾ, ਮੇਰਾ ਹੈ ਕਰੈਕਟਰ ਹੀ ਹੋਰ ਸੀ। ਤੀਜਾ ਭਜਨ ਥੋੜ੍ਹਾ ਕਰੜਾ ਕੀਤਾ ਉਹਨਾਂ ਨੇ, ਕਹਿੰਦੇ ਚੰਗਾ ਰਹੇਗਾ ਵਾਪਸ ਆ ਜਾ, ਸ਼ਹੀਦ ਸਿੰਘਾਂ ਦੇ ਜਾਇਆ ਕਰ। ਮੈਂ ਅੱਗੋਂ ਕੋਈ ਜਵਾਬ ਨਹੀਂ ਦਿੱਤਾ ਅਤੇ ਵਾਪਸ ਆ ਗਏ। ਰਸਤੇ ਵਿੱਚ ਮੈਨੂੰ ਸਰਪੰਚ ਸਾਹਿਬ ਕਹਿੰਦੇ ਬਾਬਾ ਦਰਸ਼ਨ ਸਿੰਘ ਹੁਣੀ ਕਿ ਜੀਵਨ ਸਿਆ ਇਹ ਤਾਂ ਸੰਤ ਕਿਸੇ ਨੂੰ ਮਹਾਂਪੁਰਖ ਆਉਂਦੇ ਨਹੀਂ, ਵੀ ਤੂੰ ਕੇਸ ਰੱਖ ਜਾਂ ਨਾ ਰੱਖ, ਤੇਰੀ ਕੋਈ ਪੁਰਾਣੀ ਖੇਡ ਆ, ਤੂੰ ਰੱਖ ਲਾ। ਮੈਂ ਕਿਹਾ ਮੈਨੂੰ ਕੋਈ ਲੱਖ ਰੁਪਈਆ ਦੇਵੇ ਮੈਂ ਤਾਂ ਨਾ ਰੱਖਾਂ। ਅਸੀਂ ਵਾਪਸ ਆ ਗਏ। ਦੋ ਤਿੰਨਾਂ ਦਿਨਾਂ ਬਾਅਦ ਹੀ ਬਾਬਾ ਜੀ ਦਾ ਮੈਨੂੰ ਫੋਨ ਆਇਆ ਦਰਸ਼ਨ ਸਿੰਘ ਹੋਣਾਂ ਦਾ ਵੀ ਆ ਤੈਨੂੰ ਇੱਕ ਸਾਧੂ ਨਾਲ ਮਿਲਾਈਏ, ਇੱਕ ਸਾਡੇ ਸਿੰਘ ਨੇ ਜੀ ਨਾਥ ਜੀ ਅਸੀਂ ਕਹਿੰਦੇ ਉਹਨਾਂ ਨੂੰ, ਅਤੇ ਉਹਦਾ ਮਲਵਈ ਵੀ ਕਹਿ ਦਿੰਦੇ ਨੇ, ਉਹ ਬਿਆਂਗਮ ਨੇ ਜੀ ਸਾਡੇ। ਉਹ ਆਏ ਅਤੇ ਬਾਬਾ ਜੀ ਦੇ ਘਰ ਗਏ, ਜਾਂਦਿਆਂ ਨੂੰ ਉਹਨਾਂ ਨਾਲ ਅਸੀਂ ਮੇਲ ਹੋਇਆ ਅਤੇ ਉਹ ਮੈਨੂੰ ਆਖਣ ਲੱਗ ਪਏ ਜੀਵਨ ਸਿਆ ਜੇ ਪਰਮੇਸ਼ਰ ਨੇ ਚਾਹਿਆ ਅੱਜ ਤੋਂ ਬਾਅਦ ਤੂੰ ਕੇਸ ਕਤਲ ਨਹੀਂ ਕਰਾਉਣੇ, ਜੇ ਭਾਗਾਂ 'ਚ ਨਾ ਹੋਏ ਤਾਂ ਰੱਖ ਨਹੀਂ ਸਕਦਾ। ਅਤੇ ਬਚਨ ਇੱਦਾਂ ਦੇ ਹੋਰ ਕਰਦਿਆਂ ਅਸੀਂ ਅੰਮ੍ਰਿਤਸਰ ਨੂੰ ਚਾਲੇ ਮਾਰਤੇ, ਵਾਪਸ ਆਉਂਦਿਆਂ ਅਸੀਂ ਸਮਾਧੇ ਚਲੇ ਗਏ। ਹੁਣ ਸਮਾਧੇ ਜਾਂਦਿਆਂ ਵੀ ਇੱਕ ਮੈਂ ਅੱਗੇ ਵੀ ਦੱਸ ਚੁੱਕਾ ਮੈਂ ਪਹਿਲੀ ਇੰਟਰਵਿਊ ਵਿੱਚ ਕਿ ਬਾਬਾ ਦਰਸ਼ਨ ਸਿੰਘ ਹੁਣੀ ਜਿਹੜੇ ਸੀ ਸਰਪੰਚ ਸਾਹਿਬ, ਉਹ ਨਹੀਂ ਸੀ ਚਾਹੁੰਦੇ ਕਿ ਆਪਾਂ ਸਮਾਧੇ ਜਾਈਏ, ਕਿਉਂਕਿ ਉਹਨਾਂ ਨੂੰ ਇਹ ਸੀ ਕਿ ਨਾਥ ਜੀ ਉੱਥੇ ਉਤਰ ਜਾਣਗੇ। ਮੈਂ ਅੰਦਰੋਂ ਅੰਦਰ ਹੀ ਮੇਰਾ ਜਿਹੜਾ ਸੀ ਨਾ ਭਾਵਨਾ ਸੀ ਕਿ ਭਾਵਨਾਵਾਂ ਇਹਦੇ ਮੱਥਾ ਟਿਕਾ ਲਈਏ, ਮੈਂ ਨਹੀਂ ਰਹਿੰਦਾ ਉੱਥੇ, ਨਾਲ ਆ ਜੂੰਗਾ। ਕਹਿੰਦੇ ਸੱਤ ਵਜਨ ਅਸੀਂ ਜਦੋਂ ਗਏ ਹਾਂ ਅੰਦਰ, ਹਜੇ ਗੱਡੀ ਵਾੜੀ ਆ ਅਤੇ ਮਹਾਂਪੁਰਖ ਬਾਬਾ ਗੁਰਦੇਵ ਸਿੰਘ ਜੀ ਸ਼ਹੀਦੀ ਬਾਗ ਵਾਲੇ ਇਹ ਚਾਲਿਆਂ 'ਚ ਗੱਡੀ 'ਚ ਬੈਠੇ ਸੀ, ਅਤੇ ਆਪਣੇ ਮਿਸਲ ਸ਼ਹੀਦਾਂ ਤਰਨਾ ਦਲ ਦੇ ਮੁਖੀ ਬਾਬਾ ਗੱਜਣ ਸਿੰਘ ਜੀ ਮਹਾਂਪੁਰਖ ਇਹ ਖਲੋਤੇ ਸੀਗੇ, ਨਾਲ ਹੋਰ ਵੀ ਕਾਫੀ ਸਿੰਘ ਸੀ। ਜਾ ਕੇ ਜਦੋਂ ਅਸੀਂ ਅੰਦਰ ਗੱਡੀ 'ਚੋਂ ਉਤਰ ਕੇ ਅਤੇ ਉਹਨਾਂ ਵੱਲ ਮਹਾਂਪੁਰਖਾਂ ਵੱਲ ਗਏ ਹਾਂ, ਅਤੇ ਮਹਾਂਪੁਰਖਾਂ ਨੇ ਬਾਬਾ ਗੁਰਦੇਵ ਸਿੰਘ ਨੇ ਮੈਨੂੰ ਕੁਝ ਉਂਗਲ ਦੇ ਨਾਲ ਇਸ਼ਾਰਾ ਕਰ ਰਹੇ ਸੀ ਪਰ ਮੈਨੂੰ ਸਮਝ ਨਹੀਂ ਕੀ ਕਹਿ ਰਹੇ ਸੀ। ਮੈਂ ਸੁੱਧ ਬੁੱਧ ਖਵਾ ਬੈਠਾ ਸੀ ਉਸ ਟਾਈਮ, ਵਿਰਾਗ ਦੇ ਵਿੱਚ ਮੇਰੀ ਅੱਖਾਂ 'ਚ ਪਾਣੀ ਸੀ, ਮੈਂ ਕੁਛ ਨਹੀਂ ਸਮਝ ਆ ਰਹੀ ਸੀ। ਜਾ ਕੇ ਮੱਥਾ ਟੇਕਿਆ, ਟੇਕ ਕੇ ਅਤੇ ਮਹਾਂਪੁਰਖਾਂ ਨੇ ਮੈਨੂੰ ਮੈਂ ਝੋਲੀ ਅੱਡਤੀ ਅੱਗੇ ਉਹਨਾਂ ਦੇ। ਮੈਂ ਕਿਹਾ ਜੀ ਤੁਸੀਂ ਝੋਲੀ ਜੋ ਪਾਉਣਾ ਕਰ ਦਿਓ ਕਿਰਪਾ। ਮਹਾਂਪੁਰਖ ਪਤਾ ਨਹੀਂ ਉਹਦੇ ਕੋਲ ਮੇਰੇ ਪੂਰਬਲੇ ਕਰਮ ਜਗਣੇ ਸੀਗੇ ਜੀ ਮਹਾਂਪੁਰਖਾਂ ਦੇ, ਬਾਬਾ ਜੀ ਕੋਲ ਅਰਦਾਸ ਕਰਾਇਓ ਬਾਬਾ ਗੱਜਣ ਸਿੰਘ ਜੀ ਦੇ ਕੋਲੋਂ। ਅਤੇ ਮੈਨੂੰ ਇਹ ਸੀ ਵੀ ਸ਼ਾਇਦ ਅਰਦਾਸ ਬਾਅਦ 'ਚ ਅੰਦਰ ਗੁਰਦੁਆਰਾ ਸਾਹਿਬ ਕਰਨਗੇ ਜਾਂ ਬਾਅਦ 'ਚ ਕਰਨਗੇ। ਉਹਨਾਂ ਨੇ ਸ਼ਹੀਦੀ ਪਹਿਰਿਆਂ ਵਿੱਚ ਉੱਥੇ ਹੀ ਅਰਦਾਸ ਕਰ ਦਿੱਤੀ ਕਿ ਅੱਜ ਤੋਂ ਬਾਅਦ ਇਹ ਸਿੰਘ ਕੇਸ ਕਤਲ ਨਹੀਂ ਕਰਾਊਗਾ। ਸਿੰਘਾਂ ਜਕਾਰੇ ਛੱਡ ਦਿੱਤੇ। ਉੱਥੇ ਹੀ ਇੱਕ ਸਾਡੇ ਲੱਖਾ ਸਿੰਘ ਆ ਜੀ ਡਰਾਈਵਰ ਸੀਗੇ, ਉਹ ਸਿੰਘ ਬੜਾ ਮਜ਼ਾਕੀਆ ਵਾ, ਮੈਨੂੰ ਕਹਿੰਦਾ ਸਿੰਘਾ ਗਰਮਾਲਾ ਅੱਜ ਫੇਰ ਲਾ, ਮੁੜ ਕੇ ਨਾ ਫੇਰੀ, ਇਹ ਸਿੰਘ ਸ਼ੇਵ ਕਰਨ ਨੂੰ ਗਰਮਾਲਾ ਕਹਿੰਦੇ ਆ। ਅਤੇ ਮਹਾਂਪੁਰਖ ਪੈ ਗਏ ਉਹਨੂੰ, ਕਹਿੰਦੇ ਨਾ ਨਾ ਨਾ, ਕਹਿੰਦੇ ਵੇਖ ਲਾ ਸਥਾਨ ਕਿਹੜਾ, ਸ਼ਹੀਦ ਸਿੰਘਾਂ ਦਾ ਸਥਾਨ ਆ, ਇੱਥੇ ਅਰਦਾਸ ਹੋ ਗਈ ਆ, ਹੁਣ ਇਹ ਕੰਮ ਨਹੀਂ ਕਰਨਾ। ਬਸ ਉੱਥੋਂ ਜਿਉਂ ਗੁਰੂ ਪਾਤਸ਼ਾਹ ਨੇ ਸ਼ੁਰੂਆਤ ਕੀਤੀ ਆ ਜੀ, ਅਤੇ ਫਿਰ ਮੈਂ ਕੇਸ ਰੱਖ ਲਏ ਜੀ। ਕੇਸ ਰੱਖ ਕੇ ਅਤੇ ਅਨੰਦਪੁਰ ਸਾਹਿਬ ਗਏ ਹਾਂ ਹੋਲੇ ਮਹੱਲੇ 'ਤੇ। ਉੱਥੇ ਫਿਰ ਗੁਰੂ ਪਾਤਸ਼ਾਹ ਦੇ ਜਿਹੜੇ ਸੀਗੇ ਸਿੰਘਾਂ ਦੇ ਦਰਸ਼ਨ ਕੀਤੇ, ਉਹਨਾਂ ਦੀ ਚਰਨ ਧੂੜ ਪਈ। ਥੋੜ੍ਹੇ ਚਿਰ ਬਾਅਦ ਆਣ ਕੇ ਫਿਰ ਇੱਥੋਂ ਬਾਬਾ ਬਕਾਲਾ ਸਾਹਿਬ ਤੋਂ ਜਦੋਂ ਸੀਗਾ ਖੰਡੇ ਬਾਟੇ ਦੀ ਪੌਲ ਗੁਰੂ ਪਾਤਸ਼ਾਹ ਨੇ ਬਖਸ਼ੀ,
ਅਤੇ ਉੱਥੋਂ ਹੀ ਫਿਰ ਮਹਾਰਾਜ ਨੇ ਬਾਣਾ ਬਖਸ਼ ਦਿੱਤਾ ਜੀ। ਬਾਬਾ ਜੀ ਇਹ ਜਿਹੜੀ ਹੁੰਦੀ ਆ ਨਾ ਜੀ, ਆਪਾਂ ਆਖੀਏ ਵੀ ਲੜ ਕਿੱਥੇ, ਲੜ ਤਾਂ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਲੱਗੇ ਹਾਂ ਜੀ, ਸ਼ਹੀਦ ਸਿੰਘਾਂ ਦੀ ਕਿਰਪਾ ਹੋਈ ਸਾਰੀ ਜੀ। ਅਤੇ ਮਹਾਂਪੁਰਖ ਬਾਬਾ ਗੁਰਦੇਵ ਸਿੰਘ ਜੀ ਨੇ ਪਹਿਲੇ ਦਿਨ ਹੀ ਮੈਨੂੰ ਕਹਿਤਾ ਮੁੜਿਆ, ਅਤੇ ਮੈਨੂੰ ਜਿਹੜਾ ਸੀਗਾ ਅਰਦਾਸਾ ਕੀਤਾ ਬਾਬਾ ਗੱਜਣ ਸਿੰਘ ਜੀ ਮਹਾਂਪੁਰਖਾਂ ਨੇ। ਬਸ ਇੱਥੋਂ ਹੀ ਤੁਸੀਂ ਦੇਖ ਲਓ ਜੀ ਵੀ ਸ਼ਹੀਦ ਸਿੰਘਾਂ ਕਿਰਪਾ ਕਰਨੀ ਸੀ ਜੀ, ਆਪਣੇ ਬੱਚੇ ਨੂੰ ਬੁਲਾਉਣਾ ਸੀਗਾ, ਆਪਣੇ ਨਾਲ ਚਰਨਾਂ 'ਤੇ ਲਾਉਣਾ ਸੀ, ਆਪਣਾ ਬਾਣਾ ਬਖਸ਼ਣਾ ਸੀ, ਕਿਉਂਕਿ ਇਹ ਸਰੂਪ ਜਿਹੜਾ ਸੀਗਾ ਬਾਬਾ ਫਤਿਹ ਸਿੰਘ ਜੀ ਨੇ ਜਿਹੜਾ ਪ੍ਰਗਟ ਕੀਤਾ ਸੀਗਾ ਉਸ ਟਾਈਮ ਦਸਮ ਪਾਤਸ਼ਾਹ ਵੇਲੇ। ਉਹਨਾਂ ਮਹਾਰਾਜ ਨੇ ਕਿਹਾ ਸੀਗਾ ਕਿ ਬਾਬਾ ਫਤਿਹ ਸਿੰਘ ਜੀ ਇਹ ਤੁਹਾਡੀ ਜਿਹੜੀ ਆ ਇੱਕ ਲਾਡਲੀ ਫੌਜ ਹੋਏਗੀ ਤੁਹਾਡੇ ਇਸ ਰੂਪ ਦੇ ਵਿੱਚ, ਜਦੋਂ ਬਾਬਾ ਫਤਿਹ ਸਿੰਘ ਜੀ ਇਸ ਅਕਾਲੀ ਰੂਪ ਦੇ ਵਿੱਚ ਮਹਾਰਾਜ ਦੇ ਸਾਹਮਣੇ ਪੇ ਗਏ ਸੀ, ਜਦੋਂ ਕਿ ਬਾਬਾ ਫਤਿਹ ਸਿੰਘ ਜੀ ਦੀ ਅਕਾਲੀ ਫੌਜ ਆ ਜੀ। ਅਸੀਂ ਅੱਜ ਵੀ ਅਰਦਾਸ ਕਰਦੇ ਹਾਂ ਅਤੇ ਅਰਦਾਸੇ ਵਿੱਚ ਆਉਂਦਾ ਵਾ ਇੱਕ, ਹਾਂਜੀ, ਬਾਬਾ ਫਤਿਹ ਸਿੰਘ ਜੀ ਅਤੇ ਜਥੇ ਸਿੰਘ ਜੀ, ਇਹ ਸਾਰੇ ਜਥੇ ਜਿਹੜੇ ਆ ਇਹ ਸਿੰਘਾਂ ਦੇ, ਬਾਬਾ ਫਤਿਹ ਸਿੰਘ ਜੀ ਦੇ ਆ ਜੀ। ਸੋ ਗੁਰੂ ਪਾਤਸ਼ਾਹ ਜੀ ਨੇ ਇਹ ਸਰੂਪ ਜਿਹੜਾ ਬਖਸ਼ਿਆ ਜੀ, ਉਹਨਾਂ ਦਾ ਪਠਾਨਕੋਟ ਧੰਨਵਾਦ ਜੋ ਗਰੀਬ ਨੂੰ ਰੁੜਦੇ ਜਾਂਦੇ ਨੂੰ ਕੱਢ ਲਿਆ ਜੀ, ਅਤੇ ਬਾਹੋਂ ਫੜ ਕੇ ਆਪਣੇ ਚਰਨਾਂ ਨਾਲ ਲਾਇਆ ਜੀ, ਹੁਣ ਜ਼ਿੰਦਗੀ ਦਾ ਆਨੰਦ ਲੈ ਰਹੇ ਹਾਂ। ਮੇਰੀ ਸਾਰੇ ਛੋਟੇ ਵੀਰਾਂ ਨੂੰ ਬੇਨਤੀ ਆ, ਮੇਰੇ ਬੱਚਿਆਂ ਨੂੰ, ਛੋਟੇ ਵੀਰਾਂ ਨੂੰ, ਕਿ ਜੋ ਵੀ ਸਿੱਖੀ ਤੋਂ ਮੁਨਕਰ ਹੋਏ ਨੇ, ਦੂਰ ਹੋਏ ਨੇ, ਉਹ ਕੇਸਾਧਾਰੀ ਹੋ ਜਾਓ, ਤਿਆਰ ਬਾਰ ਤਿਆਰ ਸਿੰਘ ਸੱਜੋ, ਖੰਡੇ ਬਾਟੇ ਦੀ ਪੋਲ ਲਓ, ਜੋ ਕਿ ਇੱਕ ਸਿੱਖ ਵਾਸਤੇ ਬਹੁਤ ਜ਼ਿਆਦਾ ਜ਼ਰੂਰੀ ਆ। ਨਸ਼ੇ ਪੱਤੇ ਦਾ ਜਿਹੜਾ ਸੀਗਾ ਰੁਝਾਨ ਅੱਜ ਕੱਲ੍ਹ ਜਿਸ ਤਰ੍ਹਾਂ ਸੁਣਨ 'ਚ ਆਇਆ ਵਾ, ਪਰ ਮੈਂ ਤਾਂ ਦੇਖਿਆ ਬਹੁਤ ਘੱਟ ਹੀ, ਸਾਨੂੰ ਤਾਂ ਜਾਂ ਤਾਂ ਜਿਸ ਤਰ੍ਹਾਂ ਆਉਂਦੇ ਨੇ ਚੋਰ ਨੂੰ ਚੋਰ, ਯਾਰ ਨੂੰ ਯਾਰ, ਸ਼ਰਾਬੀ ਨੂੰ ਸ਼ਰਾਬੀ ਮਿਲਦਾ, ਸਾਨੂੰ ਤਾਂ ਮਿਲਦਾ ਕੋਈ ਨਹੀਂ। ਅਤੇ ਪਰ ਫਿਰ ਵੀ ਆ, ਮੈਂ ਇਹ ਬੇਨਤੀ ਕਰਾਂਗਾ ਕਿ ਤੁਸੀਂ ਨਸ਼ੇ ਪੱਤੇ ਤੋਂ ਦੂਰ ਰਹੋ, ਮਾਂ ਬਾਪ ਦੀ ਜ਼ਰੂਰ ਜਿਹੜੀ ਆ ਤੁਸੀਂ ਇੱਜ਼ਤ ਕਰੋ, ਉਹਨਾਂ ਦਾ ਸਤਿਕਾਰ ਜਿੰਨਾ ਕਰ ਸਕਦੇ ਉਨਾ ਹੀ ਥੋੜ੍ਹਾ ਵਾ। ਅਤੇ ਜੋ ਵੀ ਇਨਸਾਨ ਜਿਹੜੇ ਧਰਮ ਵਿੱਚ ਆ ਉਹ ਪਰਪੱਕ ਰਹੇ, ਜਿੱਦਾਂ ਜੋ ਸਿੱਖਾਂ ਦੇ ਬੱਚੇ ਆ ਜੋ ਮੈਂ ਕਹਾਂ ਕਿ ਕੇਸ ਕਤਲ ਕਰਾਉਂਦੇ ਨੇ, ਭਾਈ ਉਹ ਨਾ ਕਰਾਓ ਅਤੇ ਆ ਜਾਓ। ਪਹਿਲੀਆਂ ਇੰਟਰਵਿਊ ਦੇ ਬਾਅਦ ਮੈਨੂੰ ਕਾਫੀ ਦੋਸਤਾਂ ਦੇ, ਮੈਂ ਦੋਸਤੀ ਕਹਾਂਗਾ ਬੱਚਿਆਂ ਨੂੰ, ਕੌਲ ਆਈ ਕਿ ਅਸੀਂ ਬਾਬਾ ਜੀ ਹੁਣ ਕੇਸ ਰੱਖ ਲਿਆ, ਅੱਜ ਤੋਂ ਬਾਅਦ ਕਤਲ ਨਹੀਂ ਕਰਾਵਾਂਗੇ। ਮਨ ਨੂੰ ਬੜੀ ਖੁਸ਼ੀ ਹੁੰਦੀ ਆ। ਮੈਂ ਕਿਹਾ ਸੀਗਾ ਕਿ ਜੇ ਮੇਰੀ ਇੰਟਰਵਿਊ ਦੇਖ ਕੇ ਇੱਕ ਵੀ ਬੱਚਾ ਕੇਸ ਰੱਖ ਲਓ ਤਾਂ ਮੇਰੀ ਇੰਟਰਵਿਊ ਸਫਲਾ ਹੋਏਗੀ। ਪਰ ਉਹ ਇੱਕ ਨਹੀਂ, ਉਹ ਕਿੰਨੇ ਹੀ ਮੈਨੂੰ ਫੋਨ ਆ ਗਏ, ਮੈਸੇਜ ਆਏ, ਮੇਰੇ ਕੋਲ ਨੰਬਰ ਮੰਗਿਆ, ਮੈਂ ਨੰਬਰ ਦਿੱਤਾ, ਉਹ ਫਿਰ ਸਾਰਿਆਂ ਨੇ ਮੈਨੂੰ ਕਾਲ ਵੀ ਕੀਤੀ, ਬਾਬਾ ਜੀ ਅਸੀਂ ਫੋਟੋ ਭੇਜਾਂਗੇ ਤੁਹਾਨੂੰ। ਮੈਂ ਕਿਹਾ ਬਾਬਾ ਜੀ ਨੇ ਕਹੋ, ਬਾਬਾ ਜੀ ਅਲਫਾਜ਼ ਬਹੁਤ ਉੱਚਾ ਵਾ, ਅਤੇ ਮੈਨੂੰ ਸਿੰਘ ਸਾਹਿਬ ਕਹਿ ਲਓ, ਜਗਜੀਵਨ ਸਿੰਘ ਕਹਿ ਲਓ, ਨਿਹੰਗ ਸਿੰਘ ਜੀ ਕਹਿ ਲਓ। ਅਤੇ ਹੁਣ ਮੈਂ ਆਪ ਜੀ ਜੋ ਇਸ ਚੈਨਲ ਦੇ ਰਾਹੀਂ ਵੀ ਜੋ ਸਾਰੇ ਵੀਰ ਦਰਸ਼ਕ ਜੋ ਦੇਖ ਰਹੇ ਨੇ, ਇਹ ਦਾਸ ਦੇ ਬਚਨ ਸੁਣ ਰਹੇ ਨੇ, ਉਹਨਾਂ ਦੇ ਚਰਨਾਂ 'ਚ ਬੇਨਤੀ ਆ ਕਿ ਤਿਆਰ ਬਰ ਤਿਆਰ ਸਿੰਘ ਸੱਜੋ, ਅੰਮ੍ਰਿਤਧਾਰੀ ਹੋ, ਖੰਡੇ ਬਾਟੇ ਦੀ ਪੌਲ ਛਕੋ, ਅਤੇ ਕੇਸਾਧਾਰੀ ਹੋ ਗਏ, ਚੜ੍ਹਦੀ ਕਲਾ ਵਾਲੇ ਜੀਵਨ ਬਤੀਤ ਕਰੋ, ਗੁਰੂ ਪਾਤਸ਼ਾਹ ਤੁਹਾਡੇ ਅੰਗ ਸੰਗ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।